लोकन को वंचन करें कथा ज्ञान की बात सिर तुन लोचन जल स्रवत कपटी अदक सुहात। वाहिगुरु जी का खालसा वाहिगुरु जी की फतह। सतगुरां दी साजी नवाजी गुरु की संगत गुरु गोबिंद सिंह महाराज साहब जी का इतिहास आपां सरवण कर रहे हाँ। सतगुरु पातशाह जी कलयुग का जो प्रभाव है, कलयुग की जो करनी है, कलयुग विच किस तरह के उपद्रव होणगे, उदे बाबत महाराज साहब जी बचन कर रहे ने। कुछ बचन आपां कल सरवण किते सन, कुछ बचन आपां अज सरवण करांगे। आओ मन दे ध्यान नूं टकाइए, भावना दे नाल सतगुरां दी गुरबाणी सरवण करिए, मिल के आखिए सतनाम वाहिगुरु साहिब। लोकन को बंचन करें सतगुरु पातशाह महाराज साहब जिया दे कोल कलजू कहन लगा, महाराज जी दुनिया विच मेरे युग दे विच लोक इस तरह दे होणगे जिहड़े लोकां नूं ठगिया करनगे। बंचन नाम ठगी मारन दा है, वी ठगी मारन वाले लोक कलयुग विच होणगे। कथा ज्ञान की बात ते जदों चार चेले ऐसे साधां कोल बैठ जाणगे ना आके, ते फिर वो साध वड्डियां वड्डियां गल्लां करनगे ज्ञान दियां, फलाना शास्त्र ये गल कहिंदा, फलाना धर्म ये गल कहिंदा, फलाने कर्म दा ये फल मिलदा है। वो वड्डे वड्डे धर्म धुरंधर जिहड़े लोक होणगे ना, वो अपनी अपनी गद्दी ला के मनशा यह होगी भी दुनिया नूं ठगना किवें है, पर ज्ञान दियां वड्डियां वड्डियां गल्लां करनगे। इस तरह के साधु कह लईए, इस तरह के विद्वान कह लईए, धर्म धुरंधर कह लईए, कलजो कहिंदा भी इस तरह के पैदा होने हन। सिर धुन लोचन जल शरबत, जदों कोई उन्हां दे कोल आवेगा ना भी महात्मा जी फलानी गल दसो, अगले दे चेहरे वाल वेख के पहला सिर हिलाउणगे भी ओहो बड़ा माड़ा तेरा कर्म है, तेरे ते बड़ा माड़ा समा आने वाला, पहला ना दे विच सिर मारनगे भी ना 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 ये गल बननी नहीं हो, तेरे ते बड़ा वड्डा संकट आने वाला, पहला लोकां नूं इस तरह कह के डराया करनगे, ते फिर झूठी मूठी दियां अखां मीट के अखां विचों पानी वगिया करेगा भी इहनू ते बड़े हंजू डिगदे पए, बड़े गलेडू आ गए, अथरू आ गए, दुनिया नूं अथरू सुट के विखाया करनगे कि मैनू बड़ा वैराग है, दुनिया दे पखंडी साध इस तरह की किरिया करके विखाया करनगे कि इहदे ते नेत्र भर आए ने ते बड़ा वैरागी है, ये कलयुग दे लक्षण इस तरह दे। दसवें पातशाह महाराज कहन लगे, आँख मूंद कोई डिंब दिखावै, अखा मीट के संसारी लोग पखंड विखाउंदे, अंदर की पदवी सो पावै, अन्या दी पदवी नूं प्राप्त होणगे। पर कलयुग दे विच पखंड करन वाले लोग अखा तो हंजू विखा विखा के बड़ा अपने आप नूं बैरागी त्यागी कहाया करनगे। अदक सुहात, ते जिहड़े कपटी होणगे ना, छलिए कपट करन वाले छल करन वाले, वो बड़े शोभनीक होया करनगे, लोक आखणगे भी आह बंदा बड़ा चंगा, जिहड़ा जिन्ना कपटी होवेगा छलिया होवेगा उन्ना ही दुनिया विच उहदी जय जयकार वध होवेगी। ये कलयुग का न्या है, कहिंदे कलयुग दे विच इस तरह का न्याय होएगा, कलयुग दे विच लोक इस तरह के होणगे, जिहड़ा वध कपटी है वध छलिया है वह ज़्यादा शोभनीक होवेगा, वह ज़्यादा चंगा अपने आप नूं आखेगा, दुनिया उसनों बहुत ज़्यादा सत्कार दिया करेगी भी ये व्यक्ति बहुत ठीक है। गर्भ गिरावे रंडका, इस तरह का समा आवेगा कलयुग दे विच जिन्ना लड़कियां दी शादी नहीं हुई है,
शादी तो पहला ही वो जड़ियाँ लड़कियाँ हैं माँ बनने वाला जिहड़ा समा है उन्होंने आएगा। कल जो कहिंदा है कि जिहड़ियां रंडियां ने जिहड़ियां नहीं विआईआं सो जिहड़ियां विधवा ने विधवा भी अते जिहड़ियां कुआरियां ने कहन लगे भी वह बच्चे नूं गरा दिया करनगियां, बच्चा पैदा होया करेगा, मिलिया जरूर करेगा कुख दे विच, पर इस बच्चे नूं हुण नाम किहदा दईए? नाम नहीं दे सकते, उस कुख नूं गराया जाएगा। इस तरह के कर्म कलयुग के लोगों ने करने हन। सुभगा होहे ना गर्भ, जिहड़ी औरत व्याही होवेगी वह बच्चे वास्ते तरसदी फिरेगी। कलयुग का बोलबाला है जिहड़ी औरत व्याही हुई है वह बच्चे वास्ते तरसदी पई है कि मैनू संतान मिले। कलयुग कहन लगा कहिंदा महाराज मेरे युग दे विच व्याहियां होईयां संतान नूं तरसनगियां, नहीं मिलेगी, बड़े बड़े यतन किए जाएंगे, तो मेरे युग दे विच जिहड़ियां नहीं व्याहियां होईयां उन्हां दी कुख विच बच्चे होणगे, उन्हां नूं बच्चा चाहीदा नहीं होवेगा, उह डाक्टर कोल जा के वैद कोल जा के बच्चा गरा देणगियां। इस तरह की हालत होगी, ये युग मेरा है, मेरे युग में मैं सीधा काम कोई नहीं होने देंगा, जिन्हें करांगा नकली तो टेढ़े काम ही करांगा, पुठे काम करांगा, जिन्हों बच्चे की नहीं लोड़ है, जे बच्चा जन्म भी देती है तो कलंक लगेगा, उसकी कुख में बच्चा पावांगा, जिन्हों लोड़ है उसनों खाली रख देना है। प्रेत सेवन करें, मेरे युग दे विच लोक भूतां प्रेतां दी पूजा करया करनगे, भूतां दी सेवा होया करेगी, भूतां दे वास्ते लंगर प्रशादे कढ़िया जाया करनगे, भूतां दे मेले मसिया मनाईयां जाया करनगियां, भूतां दी लोग पूजा करनगे, भूतां वाले बाबियां दी भी पूजा करनगे। तो साड़ी इस धरती ते धरती नूं आपां आखदे आं गुरु पीरां दी धरती, धरती है तो वाकई ही गुरु पीरां दी है, पर अज इस धरती दे उपर तस्कर बैठ गया कि भूत प्रेत कढ़न वाला किहड़ा पिंड है जिथे भूत कढ़न वाला बाबा नहीं है? हरेक पिंड दे विच इक अद्धा बाबा जरूर मिलेगा जिहड़ा आखदा मेरे कोल आओ मैं टूना खत्म कर देंगा, तुहाडे घर विच भूत प्रेत कोई पीर है मैं कढ़ देंगा, तो उहदे डेरे ते जा के बीबियां ते बंदे जा के सिर घुमाया करनगे, सिर फेरिया करनगे, लेटिया करनगे भी साडे विच बड़ा वड्डा भूत आ गया। ये कलयुग की निशानी होवेगी। तो ईसाई मत वाले इहो कुछ ही करदे पए ना, वड्डा सारा पंडाल ला के लोगों नूं बुलाया जांदा है, लोगों नूं खरीदिया जांदा है, उन्हां नूं पूरी ट्रेनिंग दित्ती जांदी है भी असीं इस तरह करांगे, तुसीं इस तरह करना है, तो इस दा दुनिया विच प्रचार करना है। वो पादरी जो भी है माड़ा जिहा शरीर नूं टच करदा, हथ लाउंदा, जिन्हों हथ लगता उस वेले भुड़कन लग पैंदा, नचण लग पैंदा, तड़फन लग पैंदा, सिर मारन लग पैंदा, दुनिया नूं विखाया जांदा भी इहदे विच बड़ा वड्डा भूत है, वह मैं कढ़िया है। कलयुग दे विच लोक ही भूतने हो जाणगे। ये कलयुग कह रहा है, कहन लगा मेरे युग दे विच कम भूतां प्रेतां वाला ही चलेगा, भूतां प्रेतां दी मनता मनी जाएगी, पूजा की जाएगी, कोई मड़ी नूं पूजदा तो मड़ियां विच भी तो भूत ही बैठे ना, कोई गुगे की पूजा करदा तो वह भी तो एक भूत ही है ना, मड़ियां मसाणा की पूजा होवेगी, उत्थे मनता मनिया जाणगियां, लड़कियां लड़के खेडिया करनगे, सिर घुमाया करनगे, ये मेरी निशानी है। कलयुग कहिंदा भी ये काम विच दुनिया लाउणी है। नह सिमरन श्री प्रभु, मेरे युग दे विच लोग रब नूं नहीं सिमरनगे, मैं रब नूं सिमरन नहीं देवांगा, रब दा नाम नहीं जपण देवांगा। जदों रब दे नाम जपण दा समां आउंदा ना अमृत वेले ते नींद आ जांदी है, दलिद्दर अपनी चादर पै जांदी है, कलयुग अपनी चादर पा लैंदा आ के भी सौ जा हुण नहीं उठना है, तुहानूं सारी रात भावें नींद ना आवे पर तड़के जरूर आ जाती है, कलयुग आखदा भी थाप ही देंदा सौ जा हुण नहीं उठना। कह रहा कहन लगा महाराज मैं किसी नूं नाम नहीं जपण देवांगा, नाम जपण वालियां नूं रोक लेना है। जहां चाह तहां विघन बहो, जिथे शुभ काम की इच्छा होवेगी उत्थे मैं विघन पा देंगा। कलयुग ने आख्या ना महाराज मैनूं पंथ दे नाल रखो, तो पातशाह कहिंदे करेंगा कि उह दसदा पिया भी मैं कुछ करांगा। महाराज जिथे किसी शुभ काम की इच्छा होगी
ਉੱਥੇ ਮੈਂ ਵਿਘਨ ਪਾ ਦਿਆਂਗਾ, ਚੰਗਾ ਕੰਮ ਤੇ ਮੈਂ ਕੋਈ ਹੋਣ ਨਹੀਂ ਦੇਣਾ ਹੈ। ਬਿਨਾਂ ਚਾਹ ਹੋਏ ਕੰਮ ਤੇ ਜਿੱਥੇ ਕੋਈ ਇੱਛਾ ਨਹੀਂ ਨਾ ਹੋਵੇਗੀ ਉੱਥੇ ਆਪਣੇ ਆਪ ਹੀ ਕੰਮ ਹੋਈ ਜਾਣਗੇ। ਜਿੱਥੇ ਕਿਸੇ ਦੀ ਕੋਈ ਇੱਛਾ ਨਹੀਂ ਜਾਂ ਜਿੱਥੇ ਕੋਈ ਚੰਗਾ ਕੰਮ ਨਹੀਂ ਹੈ, ਚੰਗਾ ਕੰਮ ਜਿੱਥੇ ਨਹੀਂ ਉਹ ਕੰਮ ਬਿਨਾਂ ਹੀ ਰੁਕਾਵਟ ਤੋਂ ਚੱਲੇਗਾ, ਤੇ ਜਿੱਥੇ ਇੱਛਾ ਹੈ ਉੱਥੇ ਕੰਮ ਨਹੀਂ ਚੱਲਣ ਦੇਵਾਂਗਾ, ਐਸੀ ਹਾਲਤ ਕਰ ਦੇਵਾਂਗਾ। ਇਹ ਕਲਯੁੱਗ ਦੀ ਸਾਧਨਾ, ਦੁੱਧ ਨੂੰ ਅੰਮ੍ਰਿਤ ਮੰਨਿਆ ਨਾ, ਅਤੇ ਦੁੱਧ ਲੈਣ ਵਾਸਤੇ ਸਾਡੇ ਕੋਲ ਡੇਅਰੀ 'ਤੇ ਨਹੀਂ ਜਾਇਆ ਜਾਂਦਾ, ਦੁੱਧ ਹੀ ਸਾਡੇ ਦਰਵਾਜ਼ੇ 'ਤੇ ਪਾਉਂਦਾ, ਅਤੇ ਸ਼ਰਾਬ ਵੇਚਣ ਵਾਲਾ ਕਦੇ ਸਾਡੇ ਦਰਵਾਜ਼ੇ 'ਤੇ ਨਹੀਂ ਆਇਆ, ਉਹਦੇ ਕੋਲ ਲੈਣ ਵਾਸਤੇ ਹੀ ਉੱਥੇ ਪਹੁੰਚ ਜਾਂਦੇ ਆ। ਇਹ ਕਲਯੁੱਗ ਦਾ ਲੱਛਣ ਹੈ। ਜੇ ਦੁੱਧ ਲੈਣ ਜਾਣਾ ਤਾਂ ਸਾਡੇ ਕੋਲ ਸਮਾਂ ਨਹੀਂ, ਉਹ ਘਰ ਆਉਣਾ ਚਾਹੀਦਾ। ਸ਼ਰਾਬ ਲੈਣ ਜਾਣਾ ਤਾਂ ਫਿਰ ਸਮਾਂ ਬੜਾ, ਭਾਵੇਂ ਸੜਕ ਪਾਰ ਕਰਨੀ ਪਵੇ, ਭਾਵੇਂ ਜਾਮ ਵਿੱਚ ਫਸਣਾ ਪਵੇ, ਫਿਰ ਕੋਈ ਗੱਲ ਨਹੀਂ। ਇਹ ਕਲਯੁੱਗ ਦੀ ਨਿਸ਼ਾਨੀ ਹੈ। ਕਹਿਣ ਲੱਗਾ ਚੰਗੇ ਕੰਮ 'ਤੇ ਦੁਨੀਆ ਨੂੰ ਲੱਗਣ ਨਹੀਂ ਦੇਵਾਂਗਾ, ਚੰਗੇ ਕੰਮ ਵਾਸਤੇ ਰੁਕਾਵਟਾਂ ਪਾ ਦਿਆਂਗਾ, ਮਾੜੇ ਕੰਮ ਨੂੰ ਬਿਨਾਂ ਰੁਕਾਵਟ ਤੋਂ ਛੇਤੀ ਨਾਲ ਹੀ ਕਰਾਵਾਂਗਾ। ਇਸ ਤਰ੍ਹਾਂ ਦੇ ਮਲੱਛਣ ਕਰਨੇ ਹਨ। ਮਿੱਤਰ ਕਰੇ ਅਤ ਸ਼ਤਰੂਤਾ, ਜਿਹੜੇ ਮਿੱਤਰ ਹੋਣਗੇ ਉਹਨਾਂ ਨੂੰ ਸ਼ਤਰੂ ਬਣਾ ਦਿਆਂਗਾ, ਦੁਸ਼ਮਣ ਬਣਾ ਦੇਣਾ ਹੈ। ਸ਼ਤਰੂ ਮੀਤ ਕਾ ਕਾਮ, ਤੇ ਜਿਹੜੇ ਸ਼ਤਰੂ ਹੋਣਗੇ ਉਹ ਮਿੱਤਰ ਦਾ ਕੰਮ ਕਰਨਗੇ। ਕਲਯੁੱਗ ਇਹ ਗੱਲ ਕਹਿ ਰਿਹਾ ਹੈ ਕਿ ਜਦੋਂ ਕਿਸੇ 'ਤੇ ਕੰਮ ਪਵੇਗਾ ਨਾ, ਮੰਨ ਲਓ ਕਿਸੇ 'ਤੇ ਮੁਸੀਬਤ ਪੈ ਗਈ ਹੈ, ਜਿਹੜੇ ਮਿੱਤਰ ਹੋਣਗੇ ਉਹ ਪਾਸੇ ਹੋ ਜਾਣਗੇ, ਪਰੇ ਹੋ ਜਾਣਗੇ, ਵੀ ਅੱਜ ਇਹਨੂੰ ਲੋੜ ਪੈ ਗਈ, ਇਹਦੇ ਨਾਲ ਨਹੀਂ ਆਪਾਂ ਖੜਨਾ। ਉਲਟਾ ਉਹਦੇ ਬਣਦੇ ਕੰਮ ਨੂੰ ਵੀ ਵਿਗਾੜ ਦੇਣਗੇ, ਵੀ ਵਿਗਾੜੀਏ ਜਿੰਨਾ ਵਿਗਾੜਿਆ ਜਾ ਸਕਦਾ। ਮਿੱਤਰ ਜਿਹੜੇ ਨੇ ਦੁਸ਼ਮਣ ਦਾ ਕੰਮ ਕਰਨਗੇ, ਅਤੇ ਕਲਯੁੱਗ ਇਹ ਗੱਲ ਕਹਿੰਦਾ ਜਿਹੜੇ ਸ਼ਤਰੂ ਹੋਣਗੇ ਉਹ ਮਿੱਤਰ ਦਾ ਕੰਮ ਕਰਨਗੇ, ਬੰਦਾ ਭੁੱਲ ਜਾਏਗਾ, ਦੁਸ਼ਮਣ ਨੂੰ ਵੀ ਭੁੱਲ ਜਾਵੇਗਾ ਅਤੇ ਜਿਹਦੀ ਮਦਦ ਕਰਦੇ ਪਏ ਉਹਨੂੰ ਵੀ ਭੁੱਲ ਜਾਵੇਗਾ। ਦੋਨਾਂ ਨੂੰ ਸ਼ਰਮ ਨਹੀਂ ਹੋਵੇਗੀ ਵੀ ਕੱਲ੍ਹ ਮੇਰਾ ਇਸਨੇ ਵਿਗਾੜਿਆ ਸੀ, ਕੱਲ੍ਹ ਮੇਰਾ ਇਹ ਦੁਸ਼ਮਣ ਸੀ, ਅੱਜ ਮੇਰਾ ਮਿੱਤਰ ਇਹ ਕਿਵੇਂ ਬਣ ਗਿਆ ਹੈ। ਦੋਨੇ ਜਾਣੇ ਸ਼ਰਮ ਤੋਂ ਹੀਣੇ ਹੋ ਜਾਣਗੇ। ਜਿਹੜਾ ਕੱਲ੍ਹ ਦਾ ਵੈਰੀ ਸੀ ਉਹ ਅੱਜ ਮਿੱਤਰ ਬਣ ਕੇ ਮਦਦ ਕਰੇਗਾ, ਅਤੇ ਨਾ ਉਹਨੂੰ ਮਿੱਤਰ ਬਣ ਲੱਗਿਆ ਸ਼ਰਮ ਆਵੇਗੀ, ਅਤੇ ਨਾ ਮਿੱਤਰ ਬਣਾਉਣ ਵਾਲੇ ਨੂੰ ਸ਼ਰਮ ਆਵੇਗੀ। ਵੈਰੀ ਜਿਹੜੇ ਨੇ ਉਹ ਮਿੱਤਰ ਬਣ ਜਾਣਗੇ, ਅਤੇ ਮਿੱਤਰ ਜਿਹੜੇ ਉਹ ਵੈਰੀ ਬਣਨੇ ਹਨ। ਸੁਣ ਬੋਲੇ ਕੌਤਕ ਭਲੇ, ਸੁਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਹੱਸ ਪੈ, ਕਹਿਣ ਲੱਗੇ ਕਲਯੁਗਾ ਤੂੰ ਤਾਂ ਫਿਰ ਬੜੇ ਚੰਗੇ ਕੰਮ ਕਰੇਗਾ, ਜਿੰਨੇ ਪਿੱਛੇ ਗਿਣਾ ਕੇ ਸਾਨੂੰ ਦੱਸੇ ਨੇ ਵੀ ਆਹ ਵੀ ਕਰਨਾ, ਮੈਂ ਆਹ ਵੀ ਕਰਨਾ। ਪਾਤਸ਼ਾਹ ਕਹਿਣ ਲੱਗੇ ਫਿਰ ਤਾਂ ਤੂੰ ਬੜੇ ਚੰਗੇ ਕੰਮ ਗਿਣਾਏ, ਗਿਣਤੀ ਕਰਾਈ ਹੈ, ਚੰਗੇ ਕੰਮ ਤੂੰ ਕਰਨ ਲੱਗਾ ਹੈ। ਤਾਂ ਨਟ ਜੋ ਪੰਥ, ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਤੂੰ ਤਾਂ ਫਿਰ ਨਟ ਹੋਇਆ ਨਾ, ਨਟ ਕਹੀਏ ਬਾਜੀ ਪਾਉਣ ਵਾਲਾ, ਤੂੰ ਤਾਂ ਬਾਜੀ ਪਾਉਣ ਵਾਲਿਆਂ ਵਾਂਗੂ ਬਾਜੀ ਪਾਵੇਂਗਾ, ਕਦੇ ਇੱਧਰ ਅਤੇ ਕਦੇ ਉੱਧਰ। ਇੱਕ ਪਾਸੇ ਆਖਦਾ ਵੀ ਮਹਾਰਾਜ ਮੈਨੂੰ ਪੰਥ ਦੇ ਨਾਲ ਰੱਖੋ, ਖਾਲਸੇ ਦੇ ਨਾਲ ਰੱਖੋ, ਅਤੇ ਪਾਤਸ਼ਾਹ ਕਹਿੰਦੇ ਤੈਨੂੰ ਖਾਲਸੇ ਨਾਲ ਕਿਵੇਂ ਰੱਖੀਏ, ਤੇਰਾ ਤਾਂ ਕੋਈ ਦੀਨ ਟਿਕਾਣਾ ਹੈ ਹੀ ਨਹੀਂ। ਕਦੇ ਤੂੰ ਆਖਦਾ ਮੈਂ ਇਸ ਤਰ੍ਹਾਂ ਕਰਾਂਗਾ, ਕਦੇ ਆਖਦਾ ਇਸ ਤਰ੍ਹਾਂ ਕਰੇਗਾ, ਤੇਰਾ ਅਤੇ ਸਾਡੇ ਪੰਥ ਦਾ ਫਿਰ ਕਿਵੇਂ ਮੇਲ ਹੋਵੇਗਾ। ਤੂੰ ਤਾਂ ਨਟ ਵਰਗਾ ਬਾਜੀ ਪਾਉਣ ਵਾਲਿਆਂ ਵਾਂਗ ਹੈ, ਤੇਰਾ ਅਤੇ ਮੇਰੇ ਪੰਥ ਦਾ ਮੇਲ ਤਾਂ ਨਹੀਂ ਹੋਣਾ ਹੈ। ਨਾਮ ਦਾਨ ਹੋਏ ਪੰਥ ਮੈਂ, ਕਿਉਂਕਿ ਮੇਰੇ ਪੰਥ ਵਿੱਚ ਹੋਵੇਗਾ ਨਾਮ ਜਪਣਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੰਥ ਵਿੱਚ ਕੀ ਹੈ? ਨਾਮ ਜਪਣਾ ਇਹ ਪੰਥ ਵਿੱਚ ਹੈ। ਕਰ ਇਸ਼ਨਾਨ ਸਿਮਰ ਪ੍ਰਭ ਇਹ ਪੰਥ ਵਿੱਚ ਹੈ ਕਿ ਨਾਮ ਜਪਣਾ ਇਹ ਪੰਥ ਦੀ ਪਹਿਲੀ ਨਿਸ਼ਾਨੀ। ਕੋਈ ਆਖੇ ਨਾ ਵੀ ਮੈਂ ਪੰਥ ਹਾਂ, ਮੈਂ ਖਾਲਸਾ ਹਾਂ, ਮੈਂ ਸਿੱਖ ਹਾਂ, ਸਿੱਖ ਖਾਲਸੇ ਦੇ ਪੰਥ ਦੀ ਨਿਸ਼ਾਨੀ ਪਹਿਲੀ ਇਹ ਹੈ ਵੀ ਉਹ ਨਾਮ ਜਪਣਾ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਆਰੋਗ ਮਹਾਰਾਜ ਦਾ ਹੁਕਮ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਤੇ, ਇਹ ਮਹਾਰਾਜ ਦਾ ਹੁਕਮ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ, ਇਹ ਮਹਾਰਾਜ ਦੇ ਹੁਕਮ ਨੇ ਵੀ ਮੇਰੇ ਪੰਥ ਵਿੱਚ ਤੇ ਅਸੀਂ ਨਾਮਦਾਨ ਦੱਸਿਆ ਵੀ ਤੜਕੇ ਉੱਠ ਕੇ ਨਾਮ ਜਪ, ਨਾਮ ਜਪਾ, ਇਹ ਨਾਮ ਦਾ ਦਾਨ ਕਰਨਾ ਇਹ ਮੇਰੇ ਪੰਥ ਦਾ ਕੰਮ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ ਸਾਡੇ ਪੰਥ ਦਾ ਕੰਮ ਨਾਮਦਾਨ ਹੈ। ਕਰੀਓ ਆਪਣੀ ਸੰਥ, ਅਤੇ ਕਰੀਓ ਆਪਣੀ ਸੰਥ। ਦੂਜੇ ਪਾਸੇ ਕਹਿਣ ਲੱਗੇ ਕਿ ਤੂੰ ਜਿਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੈ ਤੇਰਾ ਅਤੇ ਪੰਥ ਦਾ ਫਿਰ ਮੇਲ ਕੀ ਹੋਇਆ? ਕਿਉਂਕਿ ਪੰਥ ਨੇ ਆਖਿਆ ਵੀ ਨਾਮ ਜਪਣਾ ਜਪਾਉਣਾ, ਤੂੰ ਆਖਦਾ ਵੀ ਮੈਂ ਲੋਕਾਂ ਨੂੰ ਉਲਟੇ ਪਾਸੇ ਲਾਉਣਾ, ਫਿਰ ਤੇਰਾ ਅਤੇ ਪੰਥ ਦਾ ਮੇਲ ਕਿਵੇਂ ਹੋਇਆ, ਕਿਵੇਂ ਮੇਲ ਕਰਵਾਈਏ? ਇਹ ਤਾਂ ਹੋ ਨਹੀਂ ਸਕਦਾ ਹੈ। ਤਬ ਬੋਲੇ ਸਤਿਗੁਰ ਸਹੀ, ਉਸ ਵੇਲੇ ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਆਖਦੇ ਹਨ, ਸੁਣੇ ਸੁਣਾ ਉਦਾਤ। ਸਤਿਗੁਰੂ ਪਾਤਸ਼ਾਹ ਨੇ ਉਸ ਵੇਲੇ ਬੋਲੇ ਬੋਲ ਕੇ ਬਚਨ। ਮਹਾਰਾਜ ਸਾਹਿਬ ਜੀ ਭਾਈ ਰਾਮ ਕੋਇਰ ਬੈਠੇ ਸਨ, ਬਾਬਾ ਬੁੱਢਾ ਸਾਹਿਬ ਦੀ ਕੁਲ ਦੇ ਵਿੱਚੋਂ ਬ੍ਰਹਮ ਗਿਆਨੀ ਮਹਾਂਪੁਰਖ ਨੇ,
भाई राम कुंवर जी, सतगुरु पातशाह महाराज ने भाई राम कुंवर दे वल वेख्या, वेख के ते महाराज कहन लगे हन हम हमरे संगत भगत। सतगुरु पातशाह कहन लगे भाई गुरबख्शिया ध्यान दे नाल बचन सुन, असी तैनू उच्ची उचार के बचन सुनाउंदे हाँ, साडे भगत तां साडे नाल जुड़े रहणगे ते तुहाडी गल की है भाव कोई थां नहीं है। महाराज ने उच्ची बोल के कलयुग नूं आख्या, ओ कलयुगा मेरे भगत ते पंथ नाल जुड़े रहणगे ते मेरे पंथ विच तैनू कोई जगह नहीं होवेगी, तैनू जगह नहीं देनी है। हाँ, तुम्हारी बात तेरी बात नहीं चलेगी, तेरी गल मेरे पंथ विच नहीं होनी है। कलयुग बोल सुनायो। उस वेले गुरु गोबिंद सिंह महाराज दे बचन सुन के जो पातशाह ने आख्या ना भी तेरी ते पंथ नाल सांझ पैनी नहीं, असी पंथ नूं आख्या भी चंगे काम करने, सत संतोख दया धर्म इन्हां गुणा विच वरतना, तू आखदा भी मैं पाप करावांगा ते माड़े कर्म ही कराउणे ते शुभ कमां विच रुकावटां पौणियां, फिर तेरा ते पंथ दा ते मेल नहीं है। ये बचन सुन के फिर कलयुग ने आख्या है, सुनो हमारी ख्यात महाराज, फिर साडी बेनती सुनो, असी भी कुछ कहना चाहुंदे हां। कथा सुनावो आदि की महाराज, फिर मैं तुहानू कथा सुनाउंदा हां। जदों पुछया ना भी कलयुगा तू इन्ने उल्ट काम क्यों करदा पिया, कहन लगा महाराज मेरे हाथ विच कुछ नहीं है। पुछया क्यों, कहन लगा जदों असी पैदा होए सी ना, मैं तुहानू अपने पैदा होने की कथा सुनाउंदा हाँ भी जदों मैं पैदा होया उदों की होया है। मत करियो विख्यात। सतगुरु पातशाह जी, असी तुहानू अपनी ये गल जिहड़ी है ये प्रगटताई की गल सुनो, मैं तुहानू अपनी मुढ़ली कथा सुनाउंदा हाँ, इस विषय नू विशेष करके प्रगट ना करना, इस गल नू बहुता अगे प्रगट नहीं करना है, पर मैं किवें पैदा होया, मेरा सुभा इस तरह का क्यों है, मैं दुनिया नू क्यों इस पासे लाया है, वो गल मैं आप जी नू प्रगट दसदा हाँ। कल नामा गुरबख्श सिंह, ये गुरमुखो जिहड़ी आपां कथा सुनी है ना परसों रोज तो लगे हुए हाँ, इस कथा का नाम है कल नामा, कल तो भाव है कलयुग, कलयुग दे नाल जिहड़े बचन बिलास हुए, इस कथा नू नाम दिता गया इस प्रसंग नू कल नामा। कहन लगे ये जिहड़ा कल नामा है भाई गुरबख्श सिंह जी नूं महाराज गुरु गोबिंद सिंह आखदे हन, तोको दिनो इह ये तैनूं दित्ता भाई गुरबख्शिया, लै लै ला ये जिहड़ी कलयुग दे नाल साडी गलबात होई है ना वार्तालाप, ये सारा कुछ असी तैनूं दित्ता है। सतगुर आप सुनाया, सतगुरु जिया ने आप आख के ये सारे बचन जिहड़े उस वेले सुनाए हन। सच सुनावो तोहे अते हे गुरबख्श सिंह, असी तैनूं सच सुनाउंदे आ, इहदा नाम कलनामा होवेगा, जो साडा कलयुग दे नाल वार्तालाप बचन बिलास होए इस कथा नू प्रसंग नू कलनामा कहा जाएगा, ये तैनू सत बचन असी सुनाए हन। कलयुग कहता है आदमी, उस वेले कलयुग फिर बोलिया महाराज मैं तुहानू अपनी कथा सुनावा, ते सतगुरु कहन लगे चलो तू सुना सकदा भाई कह सकदा है। कहिंदा पातशाह जी आदमै जदों आद सी ना मुढ जदों दुनिया बनी है, ब्रह्मा जनता कीन ते ब्रह्मा ने ये संसार पैदा किया है। कलयुग ये गल कह रहा कि ब्रह्मा ने संसार पैदा किया है। हिंदू मत दे ग्रंथ ये गल कहिंदे ने कि ब्रह्मा जिहड़ा है वह उत्पत्ति करन वाला है, पर महाराज साहब जिया के मुखार बिंदा वचन है कि ब्रह्मा नू पैदा करन वाला भी परमात्मा है। गुरमत जिहड़ी है वो ब्रह्मा तो अगे किसी होर ताकत नू भी मनदी है, जिसनू आपां परमात्मा ईश्वर कह देंदे अकाल पुरख कह देंदे, पर हिंदू मत जिहड़ा वो ब्रह्मा तो अगे कुछ नहीं मनदा, कहन लगे ब्रह्मा ही दुनिया बनाउण वाला है। कहन लगे जदों ब्रह्मा ने दुनिया नू पैदा किया है, कहें सकल हम हैं अधिक, ब्रह्मा दे चार पुत्र सन, चार ही कहन लगे, कहिंदा मैं वड्डा, दूजा कहिंदा मैं वड्डा, तीजा आखदा भी मेरे वर्गा कोई नहीं, तो चौथा आखदा भी मेरे वर्गा तो कोई हो ही नहीं सकता है। कलयुग कह रहा है, कहन लगा भी सानू चौहान नू ब्रह्मा जी ने पैदा किया, असी चार ही ये गल कहन लग पे भी साडे वर्गा कोई नहीं है। अहंकारी लख लीन ते ब्रह्मा जी ने जानिया भी मेरे पुत्र ते अहंकारी हो गए ने, एक सतयुग है एक त्रेता एक द्वापर ते कलयुग, ये चार युग चार भाई ने, ते असी चौहान युगां ने यह गल कही है। मैं कलयुग ने आख्या भी मेरे वर्गा कोई नहीं, सतयुग कहिंदा मेरे वर्गा नहीं कोई होना है, चौहान ने अपने अपने हंकार वाले बचन आखे हन। तब ब्रह्मा समझायो, उस वेले ब्रह्मा जी ने समझाया जदों असी हंकार वालियां गल्लां कीतियां ना भी मेरे वर्गा कोई नहीं दूजे वर्गा कोई नहीं,
ਇਹ ਗੱਲਾਂ ਸੁਣ ਕੇ ਫਿਰ ਬਰਮਾ ਜੀ ਸਮਝਾਉਂਦੇ ਹਨ। ਤੁਮਰਾ ਨਿਆਂ ਸਮਾਜ, ਬਰਮਾ ਜੀ ਨੇ ਆਖਿਆ, ਕਹਿਣ ਲੱਗੇ, ਭਾਈ ਤੁਹਾਡਾ ਜਿਹੜਾ ਨਿਆਂ ਹੈ ਨਾ, ਇਹ ਜਦ ਰਾਜ ਸਮਾਜ ਹੋਵੇਗਾ ਉਦੋਂ ਤੁਹਾਡਾ ਨਿਆਂ ਕਰਾਂਗੇ। ਚਾਰੇ ਭਰਾ ਆਪਸ ਵਿੱਚ ਕਹਿੰਦੇ ਪਏ, ਮੈਂ ਵੱਡਾ ਮੈਂ ਵੱਡਾ। ਬਰਮਾ ਜੀ ਕਹਿੰਦੇ, ਚੁੱਪ ਕਰ ਜਾਓ ਭਾਈ, ਹੁਣ ਤੁਸੀਂ ਵੱਡਾ ਛੋਟਾ ਨਾ ਕਹੋ, ਜਦੋਂ ਤੁਹਾਡਾ ਰਾਜ ਆਵੇਗਾ ਨਾ, ਤੁਹਾਡਾ ਸਮਾਂ ਆਵੇਗਾ, ਉਦੋਂ ਫਿਰ ਤੁਹਾਡਾ ਨਿਆਂ ਕਰਾਂਗੇ ਵੀ ਕੌਣ ਚੰਗਾ ਅਤੇ ਕੌਣ ਮਾੜਾ ਅਤੇ ਕੌਣ ਵੱਡਾ ਅਤੇ ਕੌਣ ਛੋਟਾ ਹੈ। ਕਹਿ ਸਮਾਧ ਕਰ ਮੌਨ ਹੋਏ, ਕਹਿਣ ਲੱਗੇ ਵੀ ਇਸ ਤਰ੍ਹਾਂ ਕਹਿ ਕੇ ਅਤੇ ਬਰਮਾ ਜੀ ਸਮਾਧੀ ਲਾ ਕੇ ਚੁੱਪ ਕਰਕੇ ਬੈਠ ਗਏ। ਚਿਤਵਾ ਪੁਰਖ ਜੁਰਾਜ, ਅਤੇ ਉਸ ਵੇਲੇ ਜੁਰਾਜ ਤੋਂ ਭਾਵ ਹੈ ਯੁਵਰਾਜ, ਅਤੇ ਯੁਵਰਾਜ ਤੋਂ ਭਾਵ ਹੈ, ਕਹਿਣ ਲੱਗੇ ਬਰਮਾ ਜੀ ਨੇ ਉਸ ਵੇਲੇ ਫਿਰ ਬਚਨ ਆਖੇ ਹਨ। ਇੱਕ ਖਰਾ ਦੂਆ ਹੁਆ, ਕਹਿਣ ਲੱਗੇ ਇੱਕ ਤੋਂ ਬਾਅਦ ਦੂਜਾ ਅਤੇ ਦੂਜੇ ਤੋਂ ਬਾਅਦ ਵਿੱਚ ਤੀਜਾ, ਤੀਜਾ ਚੌਥਾ ਸੁਵਨ, ਅਤੇ ਫਿਰ ਇਸੇ ਤਰ੍ਹਾਂ ਚੌਥਾ ਖੜਾ ਹੋ ਗਿਆ। ਸੁਵਨ ਨਾਮ ਗੁਰਮੁਖੋ ਪੁੱਤਰ ਦਾ ਹੈ, ਬਰਮਾ ਨੇ ਯਾਦ ਕੀਤਾ, ਇੱਕ ਪੁੱਤਰ ਖੜਾ, ਫਿਰ ਦੂਜਾ, ਫਿਰ ਤੀਜਾ, ਫਿਰ ਚੌਥਾ, ਚਾਰੇ ਪੁੱਤਰ ਖੜੇ ਹੋ ਗਏ ਹਨ। ਪ੍ਰਥਮ ਜਨਮ ਕੋ ਸੌਂਪ ਕਰ, ਉਸ ਵੇਲੇ ਪ੍ਰਥਮ ਜਨਮ ਕੋ ਸੌਂਪ ਕਰ, ਬਰਮਾ ਜੀ ਨੇ ਪਹਿਲੇ ਜੰਮੇ ਨੂੰ ਪੁੱਛਿਆ, ਚਾਰ ਪੁੱਤਰ ਸਨ ਨਾ, ਸਭ ਤੋਂ ਪਹਿਲਾਂ ਜਨਮ ਲਿਆ ਸਤਯੁਗ ਨੇ, ਬਰਮਾ ਜੀ ਨੇ ਪੁੱਛਿਆ, ਕਹਿਣ ਲੱਗੇ ਵੀ ਸਤਯੁਗ ਤੇਰੇ ਕੋਲੋਂ ਕੁਝ ਸਵਾਲ ਪੁੱਛਦੇ ਹਾਂ, ਤੇਰੇ ਕੋਲੋਂ ਕੁਝ ਜਾਣਨਾ ਚਾਹੁੰਦੇ ਹਾਂ, ਦੱਸਣਾ ਕਰ। ਨੀਤ ਪੜ੍ਹਾਈ ਗੁਣ, ਅਤੇ ਚੰਗੀ ਤਰ੍ਹਾਂ ਨੀਤੀ ਪੜ੍ਹਾਈ ਹੈ ਆਪਣੇ ਵੱਡੇ ਪੁੱਤਰ ਨੂੰ ਸਤਯੁਗ ਨੂੰ, ਬ੍ਰਹਮਾ ਜੀ ਨੇ ਚੰਗੀ ਤਰ੍ਹਾਂ ਨੀਤੀ ਪੜ੍ਹਾ ਕੇ ਪਾਪ ਪੁੰਨ ਦੀ ਸਾਰੀ ਜਿਹੜੀ ਹੈ ਸੋਝੀ ਦੇ ਕੇ, ਅਤੇ ਉਸ ਵੇਲੇ ਵਿਦ ਬੂਝੋ ਕਿਆ ਵਰਤਣੀ, ਪੁੱਛਿਆ ਆਪਣੇ ਪੁੱਤਰ ਨੂੰ, ਪੁੱਤਰਾ ਪਹਿਲਾ ਯੁੱਗ ਤੇਰਾ ਆਉਣਾ, ਤੂੰ ਕਿਵੇਂ ਵਰਤੇਂਗਾ ਦੁਨੀਆਂ ਵਿੱਚ, ਕੀ ਕਰੇਂਗਾ, ਕਿਹਨੂੰ ਫਲ ਦੇਵੇਂਗਾ, ਕਿਹਨੂੰ ਦੁੱਖ ਦੇਵੇਂਗਾ, ਕਿਹਨੂੰ ਸੁੱਖ ਦੇਵੇਂਗਾ, ਇਹ ਸਾਰੀ ਗੱਲ ਕਿਵੇਂ ਜਾ ਕੇ ਵਰਤਾਵੇਂਗਾ, ਦੱਸਣਾ ਕਰ। ਪੁੱਤਰ ਕਰੇਂਗਾ ਜਾਏ, ਹੇ ਪੁੱਤਰ ਤੂੰ ਜਾ ਕੇ ਕੀ ਕਰੇਂਗਾ, ਬਰਮਾ ਜੀ ਨੇ ਸਵਾਲ ਕੀਤਾ ਆਪਣੇ ਵੱਡੇ ਪੁੱਤਰ ਨੂੰ, ਵੱਡਾ ਪੁੱਤਰ ਕੌਣ ਹੈ, ਸਤਯੁਗ, ਉਹਨੂੰ ਪੁੱਛਿਆ ਵੀ ਤੂੰ ਨਿਆਂ ਕਿਵੇਂ ਕਰੇਂਗਾ, ਆਪਣੇ ਯੁੱਗ ਦੇ ਵਿੱਚ ਕੀ ਫਲ ਦੇਵੇਂਗਾ, ਜਦੋਂ ਇਹ ਸਵਾਲ ਕੀਤਾ ਹੈ। ਸੋ ਇਹਾਂ ਕਮ ਹੋਏ ਢਿੱਗ, ਅਤੇ ਉਹ ਗੱਲ ਇੱਥੇ ਮੇਰੇ ਕੋਲ ਕਹੋ। ਬਰਮਾ ਜੀ ਨੇ ਆਖਿਆ ਵੀ ਮੈਨੂੰ ਦੱਸ ਵੀ ਜਦੋਂ ਮੈਂ ਤੈਨੂੰ ਰਾਜ ਦੇਵਾਂਗਾ, ਤੈਨੂੰ ਸਤਯੁਗ ਦੇਵਾਂਗਾ, ਅਤੇ ਤੂੰ ਫਿਰ ਨਿਆਂ ਕਿਵੇਂ ਕਰੇਂਗਾ, ਉਹ ਸਾਰੀ ਗੱਲਬਾਤ ਇੱਥੇ ਕਹਿ ਕੇ ਦੱਸ ਵੀ ਤੂੰ ਕੀ ਕਰਨਾ ਹੈ। ਹੁਕਮ ਰਾਜ ਮਹਿਦਾਏ, ਅਤੇ ਤੇਰਾ ਜਿਹੜਾ ਰਾਜ ਦੇ ਵਿੱਚ ਹੁਕਮ ਹੈ ਉਹ ਕਿਸ ਤਰ੍ਹਾਂ ਦਾ ਹੋਵੇਗਾ, ਜੋ ਹੁਕਮ ਰਾਜ ਵਿੱਚ ਦੇਵੇਂਗਾ ਉਹ ਹੁਕਮ ਸਾਨੂੰ ਦੱਸਣਾ ਕਰ। ਸਤ ਬੋਲਿਓ ਤਬ ਪੁਰਖ ਨੇ, ਉਸ ਵੇਲੇ ਸਤਯੁਗ ਬੋਲਿਆ, ਸਤਯੁਗ ਕਹਿਣ ਲੱਗਾ ਬਰਮਾ ਜੀ ਫਿਰ ਮੈਂ ਤੁਹਾਨੂੰ ਦੱਸਦਾ ਹਾਂ ਵੀ ਮੈਂ ਨਿਆਂ ਕਿਵੇਂ ਕਰਾਂਗਾ। ਕਹਿਣ ਲੱਗਾ ਵੀ ਇਹ ਜਿਹੜੇ ਲੋਕ ਹਨ, ਦੇਸ਼ ਦੇਸ਼ ਦੀ ਉਹ ਬਾਂਟ, ਸਤਯੁਗ ਕਹਿਣ ਲੱਗਾ ਵੀ ਧਰਤੀ 'ਤੇ ਆਪਾਂ ਇੱਕੋ ਹੀ ਬਣਾਈ ਸੀ, ਪਰ ਬੰਦੇ ਨੇ ਦੁਨੀਆਂ 'ਤੇ ਜਾ ਕੇ ਧਰਤੀ ਨੂੰ ਵੰਡ ਦਿੱਤਾ ਹੈ, ਇੱਕ ਨੇ ਆਖਿਆ ਵੀ ਆਹ ਦੇਸ਼ ਮੇਰਾ, ਦੂਜੇ ਨੇ ਆਖਿਆ ਮੇਰਾ, ਤੀਜੇ ਨੇ ਆਖਿਆ ਮੇਰਾ, ਹੁਣ ਧਰਤੀ ਇੱਕ ਨਹੀਂ ਰਹਿ ਗਈ ਹੈ, ਹੁਣ ਧਰਤੀ ਨੂੰ ਇਨਸਾਨ ਨੇ ਜਾ ਕੇ ਵੰਡ ਲਿਆ ਹੈ, ਧਰਤੀ ਦੇ ਉੱਪਰ ਕਈ ਦੇਸ਼ ਬਣ ਗਏ ਨੇ। ਇਹ ਸਾਜੋ ਕਹਿੰਦਾ ਪਿਆ ਵੀ ਇਨਸਾਨ ਨੇ ਪੈਦਾ ਹੋ ਕੇ ਧਰਤੀ ਨੂੰ ਕਈ ਹਿੱਸਿਆਂ ਵਿੱਚ ਵੰਡਿਆ ਹੈ, ਧਰਤੀ ਦੇ ਉੱਪਰ ਕਈ ਦੇਸ਼ ਬਣ ਗਏ ਹਨ। ਜਿਸ ਦੇਸ਼ ਤਾਂ ਕਾ ਲਿਖਾ, ਹਾਂ ਜਿਸ ਦੇਸ਼ ਵਿੱਚ ਬੰਦਾ ਹੋਵੇਗਾ, ਉਸ ਦੇਸ਼ ਵਿੱਚ ਜਿਹੜਾ ਉਹਨੇ ਪਾਪ ਕੀਤਾ ਹੋਵੇਗਾ ਜਾਂ ਪੁੰਨ ਕੀਤਾ ਹੋਵੇਗਾ, ਮੈਂ ਉਹਦੇ ਖਾਤੇ ਵਿੱਚ ਉਸੇ ਵੇਲੇ ਪਾ ਦੇਣਾ ਹੈ। ਪੁੰਨ ਕੀ ਸਾਂਟ, ਭਾਵੇਂ ਉਹਨੇ ਪੁੰਨ ਕੀਤਾ, ਜੇ ਬੰਦਾ ਇਸ ਦੇਸ਼ ਵਿੱਚ ਰਹਿ ਕੇ ਪਾਪ ਕਰੇਗਾ ਤਾਂ ਉਹਨੂੰ ਪਾਪ ਦਾ ਫਲ ਦੁੱਖ ਵੀ ਉਸੇ ਦੇਸ਼ ਵਿੱਚ ਉਦੋਂ ਹੀ ਮਿਲੇਗਾ, ਅਤੇ ਜੇ ਪੁੰਨ ਕੀਤਾ ਹੈ ਤਾਂ ਪੁੰਨ ਦਾ ਫਲ ਵੀ ਉਹਨੂੰ ਉਹਦੇ ਦੇਸ਼ ਦੇ ਸਮੇਤ ਹੀ ਮਿਲੇਗਾ। ਸਤਯੁਗ ਦੇ ਵਿੱਚ ਇਹ ਕਾਨੂੰਨ ਹੈ ਸਤਯੁਗ ਦਾ ਵੀ ਜੇ ਇੱਕ ਬੰਦਾ ਪਾਪ ਕਰਦਾ ਹੈ ਤਾਂ ਉਹਦਾ ਫਲ ਸਾਰੇ ਦੇਸ਼ ਨੂੰ ਮਿਲੇਗਾ, ਜੇ ਇੱਕ ਬੰਦਾ ਪੁੰਨ ਕਰਦਾ ਹੈ ਅਤੇ ਉਹਦਾ ਫਲ ਪੂਰੇ ਦੇਸ਼ ਨੂੰ ਦੁੱਖ ਮਿਲੇਗਾ। ਇਹ ਸਾਜੋ ਕਹਿੰਦਾ ਪਿਆ, ਮਹਾਰਾਜ ਜਿਹੜੇ ਦੇਸ਼ ਦੇ ਵਿੱਚ ਜਿਹੜਾ ਵਿਅਕਤੀ ਪਾਪ ਕਰੇਗਾ ਉਹਦਾ ਫਲ ਮੈਂ ਪੂਰੇ ਦੇਸ਼ ਨੂੰ ਹੀ ਦੇਵਾਂਗਾ, ਜਿਹੜਾ ਕੋਈ ਪੁੰਨ ਕਰੇਗਾ ਉਹਨੂੰ ਪੂਰਾ ਫਲ ਇਸ ਤਰੀਕੇ ਨਾਲ ਦੇਵਾਂਗਾ। ਇਤਿਹਾਸ ਦੇ ਵਿੱਚ ਇੱਕ ਸਾਖੀ ਆਉਂਦੀ ਹੈ ਕਿ ਸਾਜੁਗ ਦੇ ਵਿੱਚ ਇੱਕ ਰਾਜੇ ਨੇ ਦੁਰਚਾਰ ਕੀਤਾ, ਕੁਕਰਮ ਕੀਤਾ, ਮਾੜਾ ਕਰਮ ਕੀਤਾ, ਅਤੇ ਉਹਦੇ ਮਾੜੇ ਕਰਮ ਦੀ ਸਜ਼ਾ ਪੂਰੇ ਦੇਸ਼ ਨੂੰ ਇਸ ਤਰ੍ਹਾਂ ਮਿਲੀ ਕਿ ਪੂਰੇ ਦੇਸ਼ ਦੇ ਉੱਪਰ ਰੇਤਾ ਦੀ ਵਰਖਾ ਹੋਈ, ਰੇਤਾ ਡਿੱਗੀ ਅਸਮਾਨ ਦੇ ਵਿੱਚੋਂ। ਰੇਤਾ ਡਿੱਗਣ ਦੇ ਨਾਲ ਜਿੰਨੇ ਫਲ ਸਨ, ਸਬਜ਼ੀਆਂ ਜਾਂ ਹਵਾਦਾਰ ਰੁੱਖ, ਸ਼ਾਨਦਾਰ ਜਿਹੜੇ ਹਰੇ ਬੂਟੇ ਸਨ, ਸਾਰੇ ਰੇਤਾ ਦੇ ਥੱਲੇ ਆ ਗਏ ਅਤੇ ਸਾਰੇ ਦੇਸ਼ ਵਿੱਚ ਕਾਲ ਪੈ ਗਿਆ।
सतजुग ये गल कह रहा है कि महाराज जिहड़ा मेरे युग में एक बंदा पाप करेगा उहदे पाप की सज़ा मैं पूरे देश में ही देवांगा, सारयां नूं बराबर ही रखांगा। तो जे एक राजे ने पाप किया तो उस एक राजे नूं सज़ा देने की बजाय सतजुग ने पूरे देश नूं सज़ा दित्ती, पूरे देश दे विच रेता की वर्खा करवा दित्ती, रेत डिगी है, काल पै गया, तो लोग भुखे तड़फन लगे, भुख नाल मरन लगे। ये सतजुग कह रहा, कहन लगा महाराज बंदे ने धरती नूं वख वख हिस्सों विच वंड लिया है, जिहड़ा बंदा जिहड़े देश विच पाप करेगा मैं उस पूरे देश नूं ही सज़ा देवांगा, तो जे कोई बंदा पुन करेगा तो पूरे देश नूं पुन दा फल देवांगा, मेरा जिहड़ा इस तरह का राज मैं करना है। तप सत अरमख अर्चन, मैं दुनिया नूं तप करन वाले पास्ते लावांगा, दुनिया दे लोक मेरे युग दे विच तप करिया करनगे, क्योंकि भाई गुरदास जी ने भी बचन लिखिया कि सतजुग दे विच एक लख साल की उमरा है, इन्नी लंबी उमरा लैके बंदा की करे, उन्हां लोकां ने बहुती उमरा ताप विच ला दित्ती, किन्ने किन्ने साल ताप ही करदे रहना। सतजुग कहिंदा पिया भी मेरे युग विच ताप होया करेगा, लोग तपस्वी होणगे, चंगे होणगे ताप करन वाले, मेरे युग दे विच लोक सत तो भाव सच बोलिया करनगे, सत प्रतगी होणगे, झूठ नहीं बोलिया करनगे, ये मेरे युग की दूजी निशानी है। तो तीजा मेरे युग दे विच मख, मख तो भाव हुंदा गुरमुखो जग करना, सतजुग दे विच जग का बड़ा वड्डा फल है, मेरे युग दे विच लोक जग करिया करनगे, ये तीन काम मैं करवाउणे हन, लोक कराऊ रोज़, अते चौथा काम है अर्चना, अर्चना कहिए पूजा अर्चना करनी, मैं लोगों को पूजा अर्चना करवावगा, ये चार काम मैं करवावगा, और मेरे युग में लोग काम रोज़ करिया करनगे, एक दिन नहीं रोज़ ही मेरे देश विच मेरे राज दे विच सतजुग दे विच लोग तप करिया करनगे, सच बोलिया करनगे, जग करिया करनगे और पूजा अर्चा करिया करनगे, ये मैं अपने युग दे विच लोगों के कोलों करवाना है। ब्राह्मण ब्रह्म परायणी, जिहड़ा ब्राह्मण होवेगा वो वाकया ही नाम का ब्राह्मण नहीं होवेगा, ब्राह्मण जिहड़ा है वो पूरा ब्राह्मण दे विच होणगे, भाव के पूरा ब्राह्मण पुणा ब्राह्मण विच होवेगा, नकली ब्राह्मण नहीं होवेगा मेरे युग दे विच, जिहड़े ब्राह्मण होणगे वो ब्रह्म दे विच प्रायण होणगे, भाव के जंगलां विच वस के योग करके उच्चे होणगे, जंगलां विच ब्राह्मण रहा करनगे, बड़ी बड़ी तपस्या करिया करनगे, तप करिया करनगे, उन्हां दे मूँह दे बचन पूरे होया करनगे, इस तरह के उच्ची मत वाले तप करन वाले मेरे युग विच ब्राह्मण होने हन। इस तरह कहन लगे भी वह जिहड़े ब्राह्मण हन ਉਹ ਵਸ ਕੇ ਜੰਗਲਾਂ ਦੇ ਵਿੱਚ ਰਹਿ ਕੇ ਅਤੇ ਗ੍ਰਿਸਤ ਦੀ ਸਮੱਗਰੀ ਵਿੱਚ ਵਸੇ ਹੋਏ ਵੀ ਉੱਚੇ ਰਹਿਣਗੇ, ਭਾਵੇਂ ਕਿ ਉਹ ਗ੍ਰਿਸਤੀ ਵੀ ਹੋਣਗੇ ਨਾ, ਪਰਿਵਾਰਾਂ ਵਾਲੇ ਵੀ ਹੋਣਗੇ, ਤਾਂ ਵੀ ਉਹਨਾਂ ਦੀ ਮਤ ਬੁੱਧ ਪੂਰੀ ਉੱਚੀ ਦੀ ਉੱਚੀ ਹੋਵੇਗੀ, ਜਪੀ ਤਪੀ ਹੋਣਗੇ, ਉੱਚੇ ਜੀਵਨ ਵਾਲੇ ਲੋਕ ਮੇਰੇ ਯੁੱਗ ਵਿੱਚ ਹੋਣਗੇ, ਇਹ ਸਤਿਯੁਗ ਨੇ ਉਸ ਵੇਲੇ ਦੱਸਿਆ ਹੈ। ਬੀਜ ਫਲਾਉਂ ਬੇਰਸੋਂ, ਮੈਂ ਜਿਹੜਾ ਬੰਦਾ ਇੱਕ ਵਾਰੀ ਚੰਗਾ ਕੰਮ ਕਰੇਗਾ ਨਾ, ਉਹਨੂੰ ਇੱਕ ਵਾਰੀ ਚੰਗਾ ਕੰਮ ਕਰਨ ਦਾ ਮੈਂ 100 ਵਾਰੀ ਫਲ ਦੇਵਾਂਗਾ, ਇਹ ਸਤਜੁਗ ਦੀ ਨਿਸ਼ਾਨੀ ਹੈ। ਸਤਜੁਗ ਕਹਿੰਦਾ ਵੀ ਇੱਕ ਕੰਮ ਚੰਗਾ ਮੇਰੇ ਯੁੱਗ ਵਿੱਚ ਬੰਦਾ ਕੋਈ ਕਰੇ, ਮੈਂ ਇੱਕ ਚੰਗੇ ਕਰਮ ਦਾ 100 ਵਾਰੀ ਫਲ ਦੇਵਾਂਗਾ, ਇੱਕ ਵਾਰੀ ਫਲ ਦੇ ਕੇ ਦੂਜੀ ਵਾਰੀ ਫਿਰ, ਤੀਜੀ ਵਾਰੀ ਫਿਰ, ਇੱਕ ਚੰਗੇ ਕਰਮ ਦਾ ਫਲ ਮੈਂ 100 ਵਾਰੀ ਦੇਵਾਂਗਾ, ਇਹ ਮੇਰੇ ਯੁੱਗ ਦੇ ਵਿੱਚ ਲੋਕਾਂ ਨੂੰ ਮੈਂ ਐਸੀਆਂ ਦਾਤਾਂ ਦੇਵਾਂਗਾ ਕਿ ਸਤਜੁਗ ਦੇ ਵਿੱਚ ਇੱਕ ਕਰਮ ਦਾ ਫਲ 100 ਵਾਰੀ ਮਿਲੇਗਾ, ਭਾਵੇਂ ਉਹਨੂੰ ਉਸ ਫਲ ਨੂੰ ਲੈਣ ਵਾਸਤੇ ਅੱਗੇ ਜਨਮ ਲੈਣਾ ਪਵੇ, ਮੈਂ ਜਨਮ ਵੀ ਅੱਗੇ ਦਿਆਂਗਾ। ਜੇ ਮੰਨ ਲਓ ਵੀ ਇਸ ਜਨਮ ਦੇ ਵਿੱਚ 100 ਗੁਣਾ ਫਲ ਨਹੀਂ ਨਾ ਮਿਲਿਆ ਜਾਂ 100 ਵਾਰੀ ਨਹੀਂ ਮਿਲਿਆ, ਉਹਨੂੰ ਮੈਂ ਅੱਗੇ ਇੱਕ ਹੋਰ ਜਨਮ ਦਿਆਂਗਾ ਵੀ ਤੇਰੇ ਪਿੱਛੇ ਚੰਗੇ ਕਰਮ ਦਾ ਫਲ ਰਹਿ ਗਿਆ ਹੈ, ਲੈ ਤੂੰ ਅਗਲੇ ਜਨਮ ਦੇ ਵਿੱਚ ਵੀ ਲੈ ਲਾ। ਮੈਂ ਇੱਕ ਚੰਗੇ ਕੰਮ ਦਾ ਫਲ 100 ਗੁਣਾ ਦੇਵਾਂਗਾ, ਅਤੇ ਇਸ ਤਰੀਕੇ ਦੇ ਨਾਲ ਉਹ ਫਲ ਜਿਹੜਾ ਮੇਰੇ ਯੁੱਗ ਦੇ ਵਿੱਚ ਅੱਗੇ ਵਧਿਆ ਕਰੇਗਾ। 1,00,000 ਬਰਸ, ਅਤੇ ਉਸ ਵੇਲੇ ਬ੍ਰਹਮਾ ਜੀ ਨੇ ਪੁੱਛਿਆ ਵੀ ਤੇਰੇ ਯੁੱਗ ਵਿੱਚ ਉਮਰਾਂ ਕਿੰਨੀ ਹੋਵੇਗੀ, ਮੇਰੇ ਯੁੱਗ ਵਿੱਚ ਸਤਜੁਗ ਕਹਿਣ ਲੱਗਾ ਵੀ 1,00,000 ਸਾਲ ਦੀ ਉਮਰਾਂ ਮੈਂ ਇੱਕ ਜੀਵ ਨੂੰ ਦੇਵਾਂਗਾ, ਇੰਨੀ ਲੰਬੀ ਉਮਰਾਂ ਦੇ ਲੋਕ ਮੇਰੇ ਯੁੱਗ ਵਿੱਚ ਹੋਣਗੇ ਕਿ 1,00,000 ਸਮੇਂ ਦੀ ਜਿਹੜੀ ਆਰਜ਼ਾ ਹੈ, ਉਮਰਾਂ ਜਿਹੜੀ ਹੈ, ਉਹ ਮੈਂ ਆਪਣੇ ਯੁੱਗ ਦੇ ਵਿੱਚ ਇਹਨਾਂ ਜੀਵਾਂ ਨੂੰ ਦੇਣੀ ਹੈ। ਲਾਉ ਨਰਨ, ਅਤੇ ਮੈਂ ਲੋਕਾਂ ਨੂੰ ਕਹਿਣ ਲੱਗਾ ਹੈ
कि योग दे विच ला देंगा, लोग योग करिया करनगे, योग साधना चौंकड़ा मार के बैठे रहा करनगे कई कई घंटे, कई कई दिन, कई कई महीने, अते बैठ के फिर मंत्र पढ़िया करनगे, धर्म कर्म दे काम करिया करनगे। शुभ गुण उपजै सरस, अते उन्हां दे विच शुभ गुण जेड़े ने ਉਹ ਪੈਦਾ ਹੋਣਗੇ ਬਹੁਤੇ। ਜਿਹੜੇ ਮੇਰੇ ਯੁੱਗ ਵਿੱਚ ਲੋਕ ਹੋਣਗੇ ਨਾ ਸਤਯੁੱਗ ਦੇ ਵਿੱਚ, ਉਹ ਸ਼ੁੱਭ ਕਰਮ ਕਰਨਗੇ ਔਰ ਸ਼ੁੱਭ ਗੁਣ ਉਹਨਾਂ ਵਿੱਚ ਬਹੁਤੇ ਹੀ ਹੋਣਗੇ। ਇੱਕ ਤੋਂ ਇੱਕ ਬੰਦਾ ਚੜ੍ਹਦੀ ਕਲਾ ਵਾਲਾ ਹੀ ਹੋਵੇਗਾ। ਜੇ ਇੱਕ ਵਿੱਚ ਮੰਨ ਲਓ 10 ਗੁਣ ਨੇ ਤਾਂ ਦੂਜੇ ਵਿੱਚ 15 ਹੋਣਗੇ, ਤੀਜੇ ਵਿੱਚ 20 ਹੋਣਗੇ। ਮੇਰੇ ਯੁੱਗ ਦੇ ਵਿੱਚ ਲੋਕ ਯੋਗ ਸਾਧਨਾ ਕਰਿਆ ਕਰਨਗੇ ਔਰ ਸ਼ੁੱਭ ਗੁਣਾਂ ਦੇ ਨਾਲ ਲੋਕ ਭਰੇ ਹੋਣਗੇ। ਇਸ ਤਰ੍ਹਾਂ ਦਾ ਮੇਰਾ ਯੁੱਗ ਜਿਹੜਾ ਹੈ ਉਹ ਹੋਣਾ ਹੈ। ਸ਼ਸਤਰ ਧਰਮ ਛਤਰੀ ਕਰੇ, ਜਿਹੜੇ ਛਤਰੀ ਹੋਣਗੇ ਜੰਗ ਕਰਨ ਵਾਲੇ, ਉਹ ਮੇਰੇ ਯੁੱਗ ਦੇ ਵਿੱਚ ਕੇਵਲ ਸ਼ਸਤਰ ਧਰਮ ਨੂੰ ਅਪਣਾਉਣਗੇ। ਵੀ ਜੇ ਮੈਂ ਸ਼ਸਤਰ ਕੋਲ ਰੱਖਿਆ ਹੈ ਨਾ, ਇਹ ਮੈਂ ਸ਼ਸਤਰ ਤਾਂ ਰੱਖਿਆ ਕਿ ਮੈਂ ਆਪਣੇ ਦੇਸ਼ ਨੂੰ ਬਚਾਉਣਾ ਹੈ। ਜੇ ਮੈਂ ਸ਼ਸਤਰ ਕੋਲ ਰੱਖਿਆ, ਮੈਂ ਆਪਣੀ ਕੌਮ ਨੂੰ ਬਚਾਉਣਾ ਹੈ। ਇਸ ਤਰ੍ਹਾਂ ਜਿਹੜੇ ਛਤਰੀ ਹੋਣਗੇ ਨਾ, ਸ਼ਸਤਰਧਾਰੀ ਸੂਰਮੇ, ਉਹ ਆਪਣੇ ਸ਼ਸਤਰ ਨੂੰ ਦੂਜੇ ਦੀ ਰੱਖਿਆ ਵਾਸਤੇ ਚੁੱਕਿਆ ਕਰਨਗੇ, ਉਠਾਇਆ ਕਰਨਗੇ। ਕਹਿਣ ਲੱਗੇ ਵੀ ਇਸ ਤਰ੍ਹਾਂ ਛਤਰ ਸ਼ਸਤਰ ਧਰਮ ਛਤਰੀ ਕਰੇ, ਜਿਹੜੇ ਛਤਰੀ ਹੋਣਗੇ ਉਹ ਸ਼ਸਤਰ ਦੇ ਸ਼ਾਸਤਰ ਦੇ ਧਰਮ ਨੂੰ ਸ਼ਸਤਰ ਦੇ ਧਰਮ ਨੂੰ ਅਪਣਾਉਣਗੇ, ਭਾਵ ਕਿ ਧਰਮ ਦੇ ਜੰਗ ਕਰਿਆ ਕਰਨਗੇ। ਪੁੰਨਿਆ ਬਿਹਾਰੀ ਬੈਸ, ਅਤੇ ਸਾਰੀ ਉਮਰਾਂ ਜਿਹੜੀ ਹੈ ਉਹ ਪੁੰਨਾਂ ਦੇ ਵਿੱਚ ਬਤੀਤ ਕਰਨਗੇ, ਵੈਸ਼ ਧਰਮ ਦਾ ਵਿਹਾਰ ਕਰਨਗੇ। ਅਤੇ ਜਿਹੜੇ ਲੋਕ ਹੋਣਗੇ ਸੋ ਇਸੇ ਤਰ੍ਹਾਂ ਉਹਨਾਂ ਦੀ ਬੈਸ ਜਿਹੜੀ ਉਮਰਾਂ ਹੈ ਉਹ ਕਹਿਣ ਲੱਗੇ ਵੀ ਸ਼ੁੱਭ ਗੁਣਾਂ ਦੇ ਵਿੱਚ ਵੈਸ਼ ਧਰਮ ਦਾ ਵਿਹਾਰ ਕਰਨਗੇ। ਜਿਹੜੇ ਵੈਸ਼ ਹੋਣਗੇ ਨਾ ਖੇਤੀ ਕਰਨ ਵਾਲੇ, ਉਹ ਸੱਚੇ ਮਨ ਨਾਲ ਖੇਤੀ ਕਰਨਗੇ। ਜਿਹੜੇ ਬਾਣੀਏ ਹੋਣਗੇ ਦੁਕਾਨ ਵਾਲੇ, ਉਹ ਸੱਚੇ ਮਨ ਨਾਲ ਬਾਣੀਏ ਦਾ ਕੰਮ ਕਰਨਗੇ, ਭਾਵ ਕਿ ਕਿਸੇ ਵੀ ਕੰਮ ਦੇ ਵਿੱਚ ਮਿਲਾਵਟ ਜਾਂ ਬੇਈਮਾਨੀ ਨਹੀਂ ਹੋਵੇਗੀ। ਇਹ ਸਾਜੋ ਕਹਿੰਦਾ ਹੈ ਕਿ ਮੈਂ ਖੇਤੀ ਕਰਨ ਵਾਲਿਆਂ ਨੂੰ ਵੀ ਚੰਗੇ ਪਾਸੇ ਲਾਵਾਂਗਾ, ਦੁਕਾਨਦਾਰੀ ਕਰਨ ਵਾਲਿਆਂ ਨੂੰ ਵੀ ਚੰਗੇ ਪਾਸੇ ਲਾਵਾਂਗਾ, ਸਾਰੇ ਸ਼ੁੱਭ ਗੁਣਾਂ ਵਿੱਚ ਵਰਤਣਗੇ, ਕੋਈ ਖਾਲੀ ਨਹੀਂ ਰਹੇਗਾ। ਇਹ ਮੇਰੇ ਯੁੱਗ ਦੀ ਸਾਧਨਾ ਹੈ, ਇਹ ਮੇਰੇ ਯੁੱਗ ਦੀ ਇੱਛਾ ਹੈ। ਤਿੰਨ ਵੇਦ ਤਿੰਨੋਂ ਵਰਨ, ਅਤੇ ਤਿੰਨ ਵੇਦ ਜਿਹੜੇ ਹਨ ਸੋ ਉਹ ਤਿੰਨ ਵੇਦ, ਅਤੇ ਉਹਦੇ ਨਾਲ ਇਸੇ ਤਰ੍ਹਾਂ ਜਿਹੜੇ ਤਿੰਨ ਵਰਨ ਹਨ ਉਹਨਾਂ ਨੂੰ ਮੈਂ ਬਰਾਬਰ ਰੱਖਣਾ ਹੈ। ਸਭ ਨੂੰ ਲਿਖਾਉਂ ਐਸ, ਅਤੇ ਸਾਰਿਆਂ ਨੂੰ ਮੈਂ ਇਸ ਤਰ੍ਹਾਂ ਲਿਖਾ ਦਿਆਂਗਾ, ਤਿੰਨਾਂ ਵਰਨਾਂ ਨੂੰ ਤਿੰਨਾਂ ਵੇਦਾਂ ਦੇ ਧਰਮ ਦੇ ਉੱਪਰ ਚਲਾਵਾਂਗਾ। ਤਿੰਨ ਵਰਨ ਜਿਹੜੇ ਨੇ ਉਹ ਹੈ ਖੱਤਰੀ, ਬ੍ਰਾਹਮਣ ਅਤੇ ਵੈਸ਼, ਇਹ ਤਿੰਨ ਵਰਨ ਨੇ। ਇਹਨਾਂ ਨੂੰ ਮੈਂ ਆਪਣੇ ਆਪਣੇ ਟਿਕਾਣੇ 'ਤੇ ਰੱਖਾਂਗਾ, ਇਹ ਆਪਣੇ ਆਪਣੇ ਟਿਕਾਣੇ 'ਤੇ ਰਹਿਣਗੇ, ਸਾਰੇ ਹੀ ਧਰਮ ਕਰਮ ਕਰਨਗੇ। ਜੇ ਬ੍ਰਾਹਮਣ ਹੋਵੇਗਾ ਨਾ, ਉਹ ਵਾਕਿਆ ਹੀ ਬ੍ਰਾਹਮਣ ਹੋਵੇਗਾ, ਬ੍ਰਹਮ ਦੇ ਵਿੱਚ ਭਿੱਜਿਆ ਹੋਵੇਗਾ, ਬ੍ਰਹਮ ਦੇ ਵਿੱਚ ਧਿਆਨ ਜੋੜਨ ਵਾਲਾ ਤਪਸ਼ਵੀ ਹੋਵੇਗਾ, ਬ੍ਰਾਹਮਣ ਸ਼ੁੱਭ ਗੁਣਾਂ ਨਾਲ ਭਰਿਆ ਹੋਵੇਗਾ। ਦੂਜੇ ਨੰਬਰ 'ਤੇ ਛਤਰੀ ਹੈ, ਜਿਹੜਾ ਛਤਰੀ ਹੈ ਉਹ ਆਪਣਾ ਹਥਿਆਰ ਕਿਸੇ ਗਰੀਬ 'ਤੇ ਜਾਂ ਮਾੜੇ ਨੂੰ ਲੁੱਟਣ ਮਾਰ ਲੱਗਿਆਂ ਨਹੀਂ ਵਰਤੇਗਾ। ਛਤਰੀ ਦਾ ਸ਼ਸਤਰ ਜਿਹੜਾ ਹਥਿਆਰ ਹੈ ਉਹ ਕਿਸੇ ਧਰਮ ਕਰਮ ਦੇ ਕੰਮ ਵਾਸਤੇ ਹੀ ਉੱਠੇਗਾ। ਅਤੇ ਇਸੇ ਤਰ੍ਹਾਂ ਜਿਹੜਾ ਵੈਸ਼ ਹੋਵੇਗਾ, ਦੁਕਾਨਦਾਰੀ ਕਰਨ ਵਾਲਾ ਜਾਂ ਖੇਤੀ ਕਰਨ ਵਾਲਾ, ਉਹਦਾ ਕੰਮ ਜਿਹੜਾ ਹੈ ਉਹ ਪੂਰੀ ਤਰ੍ਹਾਂ ਖੇਤੀ ਵੀ ਚੰਗੇ ਤਰੀਕੇ ਨਾਲ, ਦੁਕਾਨਦਾਰੀ ਵੀ ਚੰਗੇ ਤਰੀਕੇ ਨਾਲ ਕਰੇਗਾ। ਇਹ ਤਿੰਨ ਵਰਨ ਹੋਣਗੇ ਔਰ ਤਿੰਨਾਂ ਵਰਨਾਂ ਦੇ ਵਿੱਚ ਤਿੰਨ ਹੀ ਜਿਹੜੇ ਵੇਦ ਨੇ ਉਹ ਚੱਲਣਗੇ। ਜਿਵੇਂ ਯਜੁਰਵੇਦ ਹੈ, ਇਸੇ ਤਰ੍ਹਾਂ ਰਿਗਵੇਦ ਹੈ ਔਰ ਸ਼ਾਮ ਵੇਦ ਹੈ। ਇਹ ਤਿੰਨ ਵੇਦ ਨੇ ਤਿੰਨਾਂ ਯੁੱਗਾਂ ਦੇ। ਕਲਯੁੱਗ ਦੇ ਵਿੱਚ ਅਥਰਬਨ ਵੇਦ ਮੰਨਿਆ ਹੈ, ਮਹਾਰਾਜ ਨੇ ਬਾਣੀ ਵਿੱਚ ਵੀ ਲਿਖਿਆ ਕਲ ਮਹਿ ਵੇਦ ਅਥਰਬਨ ਹੂਆ। ਇਹ ਮਹਾਰਾਜ ਨੇ ਬਚਨ ਲਿਖੇ ਨਾ ਪਾਤਸ਼ਾਹ ਦੀ ਵਾਰ ਦੇ ਵਿੱਚ ਪੜ੍ਹਦੇ ਹਾਂ। ਇਹ ਚੌਥਾ ਵੇਦ ਬਾਅਦ ਵਿੱਚ ਮੰਨਿਆ ਗਿਆ, ਪਹਿਲਾਂ ਤਿੰਨ ਵੇਦ ਹੀ ਮੰਨੇ ਜਾਂਦੇ ਸਨ, ਯਜੁਰਵੇਦ, ਸ਼ਾਮ ਵੇਦ ਅਤੇ ਰਿਗਵੇਦ। ਰਿਗਵੇਦ ਨੂੰ ਸਭ ਤੋਂ ਦੁਨੀਆ ਦਾ ਪੁਰਾਣਾ ਗ੍ਰੰਥ ਮੰਨਿਆ ਜਾਂਦਾ ਹੈ, ਰਿਗਵੇਦ ਸਭ ਤੋਂ ਪੁਰਾਣਾ ਗ੍ਰੰਥ ਹੈ। ਜਦੋਂ ਇਸ ਦੁਨੀਆ ਦੇ ਉੱਪਰ ਕਾਗਜ਼ ਵੀ ਨਹੀਂ ਸੀ ਆਇਆ, ਕਾਗਜ਼ ਵੀ ਨਹੀਂ ਸੀ ਹੁੰਦਾ, ਸਿਆਹੀ ਵਗੈਰਾ ਵੀ ਨਹੀਂ ਸੀ ਹੁੰਦੀ, ਉਸ ਵੇਲੇ ਦਾ ਇਹ ਰਿਗਵੇਦ ਜਿਹੜਾ ਗ੍ਰੰਥ ਮੰਨਿਆ ਹੈ। ਉਸ ਵੇਲੇ ਪੱਤਿਆਂ ਦੇ ਉੱਪਰ ਇਸ ਨੂੰ ਲਿਖਿਆ ਗਿਆ, ਅਤੇ ਪੱਤਿਆਂ ਤੋਂ ਹੌਲੀ ਹੌਲੀ ਅੱਗੇ ਜਿਵੇਂ ਜਿਵੇਂ ਫਿਰ ਦੁਨੀਆ ਨੇ ਨਵੀਆਂ ਨਵੀਆਂ ਕਾਢਾਂ ਕੱਢੀਆਂ, ਕਾਗਜ਼ ਬਣਿਆ, ਫਿਰ ਹੌਲੀ ਹੌਲੀ ਉਹਨਾਂ ਗ੍ਰੰਥਾਂ ਨੂੰ ਕਾਗਜ਼ਾਂ 'ਤੇ ਲਿਖਿਆ ਗਿਆ। ਇਹ ਗ੍ਰੰਥ ਬਹੁਤੇ ਪੁਰਾਣੇ ਹੋਣ ਕਰਕੇ ਕੁਝ ਮੰਤਰਾਂ ਦਾ, ਕੁਝ ਲਿਖਾਈ ਦਾ ਵਿੱਚੋਂ ਫਰਕ ਪੈ ਗਿਆ। ਕੁਝ ਮੰਤਰ ਰਿਖੀਆਂ ਮੁਨੀਆਂ ਨੇ ਜ਼ੁਬਾਨੀ ਯਾਦ ਰੱਖੇ ਹੋਏ ਸਨ, ਉਹਨਾਂ ਨੇ ਆਪੋ ਆਪਣੇ ਲਿਖਾ ਕੇ। ਇਸ ਤਰ੍ਹਾਂ ਇਹ ਗ੍ਰੰਥ ਜਿਹੜੇ ਨੇ ਫਿਰ ਹੋਂਦ ਵਿੱਚ ਆਏ। ਪਰ ਤਿੰਨ ਵੇਦ ਮੰਨੇ ਜਾਂਦੇ ਨੇ,
ਇਹ ਕਲਯੁਗ ਦਾ ਜਿਹੜਾ ਅਥਰਵਣ ਵੇਦ ਹੈ ਇਸਨੂੰ ਬਾਅਦ ਵਿੱਚ ਮੰਨਿਆ ਗਿਆ। ਪਹਿਲਾਂ ਤਿੰਨਾਂ ਵੇਦਾਂ ਦੀ ਹੀ ਗਿਣਤੀ ਹੁੰਦੀ ਰਹੀ ਹੈ ਪਹਿਲੇ ਸਮਿਆਂ ਵਿੱਚ ਜਾਂ ਪੁਰਾਤਨ ਗ੍ਰੰਥਾਂ ਦੇ ਵਿੱਚ। ਸੋ ਇਹ ਸਾਜੋ ਕਹਿ ਰਿਹਾ, ਕਹਿਣ ਲੱਗਾ ਵੀ ਮੇਰੇ ਵਿੱਚ ਤਿੰਨ ਹੀ ਵਰਣ ਹੋਣਗੇ ਅਤੇ ਤਿੰਨ ਹੀ ਵੇਦ ਹੋਣਗੇ। ਵਰਣ ਕਿਹੜੇ ਨੇ? ਬ੍ਰਾਹਮਣ, ਖੱਤਰੀ ਅਤੇ ਵੈਸ਼। ਅਤੇ ਵੇਦ ਸ਼ਾਮ ਵੇਦ, ਰਿਗ ਵੇਦ ਅਤੇ ਇਸੇ ਤਰ੍ਹਾਂ ਯਜੁਰ ਵੇਦ, ਇਹ ਤਿੰਨ ਵੇਦ ਹੋਣਗੇ ਅਤੇ ਤਿੰਨ ਹੀ ਵਰਣ ਹੋਣਗੇ। ਮੈਂ ਇਹਨਾਂ ਨੂੰ ਆਪਣੇ ਆਪਣੇ ਟਿਕਾਣੇ 'ਤੇ ਚਲਾਵਾਂਗਾ, ਇਹਨਾਂ ਤਿੰਨਾਂ ਦਾ ਹੀ ਫਲ ਦੇਵਾਂਗਾ, ਮੈਂ ਤਿੰਨਾਂ ਨੂੰ ਫਲ ਦੇਵਾਂਗਾ। ਸ਼ੂਦਰ ਦੀ ਕੋਈ ਗਿਣਤੀ ਨਹੀਂ ਹੈ, ਉਹ ਕਿਸੇ ਗਿਣਤੀ ਵਿੱਚ ਕਿਸੇ ਵਰਣ ਵਿੱਚ ਨਹੀਂ ਆਇਆ। ਅਤੇ ਥਰਬਣ ਵੇਦ ਦੀ ਤਾਂ ਗੱਲ ਹੀ ਬਾਅਦ ਵਿੱਚ ਚੱਲੀ ਹੈ। ਇਹ ਇਸ ਤਰ੍ਹਾਂ ਸਤਯੁਗ ਆਪਣੇ ਸਮੇਂ ਦੀ ਗੱਲ ਕਰਦਾ ਕਿ ਮੇਰੇ ਸਮੇਂ ਵਿੱਚ ਇਸ ਤਰ੍ਹਾਂ ਹੋਣਾ ਹੈ। ਦੂਜਾ ਬੋਲਿਓ, ਪਿਤਾ ਜੀ ਸ਼ਸਤਰ ਧਰਮ ਮਹਿ ਖੂਬ। ਉਸ ਵੇਲੇ ਬਰਮਾ ਜੀ ਨੇ ਸੁਣਿਆ ਵੀ ਸਤਯੁਗ ਦਾ ਮੈਂ ਪਹਿਲਾ ਪੁੱਤਰ, ਮੇਰਾ ਵੱਡਾ ਸਤਯੁਗ ਹੈ, ਇਸਨੇ ਤਾਂ ਆਪਣੇ ਧਰਮ ਕਰਮ ਬਾਰੇ ਇਹ ਗੱਲ ਦੱਸੀ ਹੈ ਕਿ ਜੇ ਕੋਈ ਬੰਦਾ ਪਾਪ ਕਰੇਗਾ ਤਾਂ ਮੈਂ ਸਾਰੇ ਦੇਸ਼ ਨੂੰ ਹੀ ਸਜ਼ਾ ਦੇ ਦਿਆਂਗਾ, ਜੇ ਕੋਈ ਬੰਦਾ ਪੁੰਨ ਕਰੇਗਾ ਤਾਂ ਉਹਦੀ ਸਜ਼ਾ ਜਿਹੜੀ ਹੈ ਉਹ ਵੀ ਸਾਰੇ ਦੇਸ਼ ਨੂੰ ਮਿਲੇਗੀ। ਇਹ ਕਲਯੁੱਗ ਦਾ ਨਿਯਮ ਹੈ, ਕਲਯੁੱਗ ਦੀ ਮਰਿਆਦਾ ਹੈ। ਪਰ ਗੁਰਮੁਖੋ, ਜਿਵੇਂ ਜਿਵੇਂ ਅੱਗੇ ਯੁੱਗ ਬਦਲੇ ਨਾ, ਉਵੇਂ ਉਵੇਂ ਉਹ ਸਜ਼ਾ ਜਿਹੜੀ ਹੈ ਜਾਂ ਪੁੰਨ ਉਹ ਵੀ ਘਟਦਾ ਗਿਆ। ਜਿਵੇਂ ਤ੍ਰੇਤਾ ਯੁੱਗ ਆ ਗਿਆ ਨਾ, ਤ੍ਰੇਤੇ ਯੁੱਗ ਵਿੱਚ ਜੇ ਕਿਸੇ ਨੇ ਪਾਪ ਕੀਤਾ ਤਾਂ ਫਿਰ ਸਜ਼ਾ ਪੂਰੇ ਦੇਸ਼ ਨੂੰ ਨਹੀਂ ਸੀ ਮਿਲਦੀ। ਜਿਹੜੇ ਸ਼ਹਿਰ ਵਿੱਚ ਬੰਦਾ ਰਹਿੰਦਾ ਹੈ ਫਿਰ ਉਹਦੇ ਸ਼ਹਿਰ ਨੂੰ ਸਜ਼ਾ ਮਿਲਦੀ। ਜਿਵੇਂ ਰਾਵਣ ਨੇ ਸੀਤਾ ਦਾ ਅਪਹਰਣ ਕੀਤਾ ਨਾ, ਗਵਾਹ ਕਰ ਲਿਆ, ਇਸ ਪਾਪ ਦੀ ਸਜ਼ਾ ਕਿਹਨੂੰ ਮਿਲੀ? ਲੰਕਾ ਗੜ੍ਹ ਸੋਨੇ ਕਾ ਪਾਇਆ, ਪੂਰੀ ਲੰਕਾ ਨੂੰ ਇਹ ਸਜ਼ਾ ਮਿਲੀ, ਪੂਰੇ ਸ਼ਹਿਰ ਨੂੰ। ਕੀਤਾ ਤਾਂ ਇੱਕ ਰਾਜੇ ਨੇ ਪਾਪ ਹੈ, ਪਰ ਸਜ਼ਾ ਉਹਦੇ ਪੂਰੇ ਇਲਾਕੇ ਨੂੰ, ਪੂਰੇ ਦੇਸ਼ ਨੂੰ ਮਿਲੀ ਹੈ। ਅੱਗੇ ਦੁਆਪਰ ਯੁੱਗ ਆਇਆ, ਦੁਆਪਰ ਯੁੱਗ ਦੇ ਵਿੱਚ ਮਰਿਆਦਾ ਹੋਰ ਬਦਲੀ ਹੈ। ਹੁਣ ਜੇ ਕੋਈ ਬੰਦਾ ਪਾਪ ਕਰੇਗਾ ਤਾਂ ਪੂਰੇ ਦੇਸ਼ ਨੂੰ ਜਾਂ ਸ਼ਹਿਰ ਨੂੰ ਸਜ਼ਾ ਨਹੀਂ ਮਿਲੇਗੀ। ਜਿਹੜਾ ਬੰਦਾ ਪਾਪ ਕਰੇਗਾ ਉਹਦੇ ਖਾਨਦਾਨ ਨੂੰ ਸਜ਼ਾ ਮਿਲੇਗੀ, ਪਰਿਵਾਰ ਨੂੰ ਹੀ ਮਿਲੇਗੀ, ਬਾਕੀ ਸ਼ਹਿਰ ਦੇ ਲੋਕਾਂ ਨੂੰ ਕੁਝ ਨਹੀਂ ਹੋਵੇਗਾ। ਅਤੇ ਦੁਆਪਰ ਯੁੱਗ ਦੇ ਵਿੱਚ ਵੱਡੀ ਕਹਾਣੀ ਇੱਕ ਆਉਂਦੀ ਹੈ ਨਾ ਕਿ ਦੁਰਯੋਧਨ ਨਾਮ ਦਾ ਜਿਹੜਾ ਵਿਅਕਤੀ ਹੋਇਆ ਉਸਨੇ ਦ੍ਰੋਪਦੀ ਦੇ ਬਸਤਰ ਉਤਾਰਨ ਦਾ ਹੁਕਮ ਦਿੱਤਾ ਕਿ ਇਹਦੇ ਬਸਤਰ ਉਤਾਰੇ ਜਾਣ, ਅਤੇ ਉਸ ਪਾਪ ਦੀ ਸਜ਼ਾ ਕੀ ਮਿਲੀ? ਉਹਦੀ ਸਜ਼ਾ ਇਹ ਮਿਲੀ ਕਿ ਪੂਰੀ ਜਿਹੜੀ ਕੁੱਲ ਸੀ ਖਾਨਦਾਨ ਕੌਰਵਾਂ ਦਾ ਸਾਰਾ ਹੀ ਖਤਮ ਹੋ ਗਿਆ। ਦੁਰਯੋਧਨ ਦੇ 100 ਭਾਈ ਸਨ, 100 ਦੇ 100 ਹੀ ਜੰਗ ਵਿੱਚ ਮਾਰੇ ਗਏ, ਕੋਈ ਨਹੀਂ ਬਚਿਆ, ਅਤੇ ਸਾਰਾ ਰਾਜ ਭਾਗ ਵੀ ਨਸ਼ਟ ਹੋ ਗਿਆ। ਇਹ ਦੁਆਪਰ ਯੁੱਗ ਦਾ ਇਹ ਨਿਯਮ ਸੀ ਵੀ ਜਿਹੜਾ ਬੰਦਾ ਪਾਪ ਕਰੇਗਾ ਉਹਦੀ ਸਜ਼ਾ ਪੂਰੇ ਦੇਸ਼ ਨੂੰ ਨਹੀਂ ਮਿਲੇਗੀ, ਉਹਦੀ ਸਜ਼ਾ ਪੂਰੇ ਸ਼ਹਿਰ ਨੂੰ ਨਹੀਂ ਮਿਲੇਗੀ, ਉਹਦੀ ਸਜ਼ਾ ਉਹਦੇ ਖਾਨਦਾਨ ਨੂੰ ਮਿਲੇਗੀ, ਪਰਿਵਾਰ ਹੀ ਖਤਮ ਹੋਵੇਗਾ, ਪਰਿਵਾਰ ਹੀ ਦੁਖੀ ਹੋਵੇਗਾ। ਅਤੇ ਇਸੇ ਤਰ੍ਹਾਂ ਦੁਰਯੋਧਨ ਦਾ ਪੂਰਾ ਪਰਿਵਾਰ ਜਿਹੜਾ ਸੀ ਉਹ ਜੰਗ ਦੇ ਵਿੱਚ ਮਾਰਿਆ ਗਿਆ, ਕੋਈ ਨਹੀਂ ਬਚਿਆ, ਸਾਰੀ ਵੰਸ਼ ਖਤਮ ਹੋ ਗਈ। ਇਸ ਤੋਂ ਅੱਗੇ ਚੱਲ ਕੇ ਕਲਯੁੱਗ ਦਾ ਸਮਾਂ ਆਇਆ, ਅਤੇ ਕਲਯੁੱਗ ਦੇ ਸਮੇਂ ਵਿੱਚ ਨਿਯਮ ਫਿਰ ਬਦਲਿਆ। ਕਲਯੁੱਗ ਨੇ ਆਖਿਆ ਨਾ ਮੈਂ ਪੂਰੇ ਦੇਸ਼ ਨੂੰ ਸਜ਼ਾ ਦੇਵਾਂ, ਨਾ ਮੈਂ ਪੂਰੇ ਸ਼ਹਿਰ ਨੂੰ ਸਜ਼ਾ ਦੇਵਾਂ, ਨਾ ਮੈਂ ਪੂਰੇ ਪਰਿਵਾਰ ਨੂੰ ਸਜ਼ਾ ਦੇਵਾਂ। ਪੁੱਛਿਆ ਫਿਰ ਤੂੰ ਕਿਹਨੂੰ ਸਜ਼ਾ ਦੇਵੇਂਗਾ? ਕਲਯੁੱਗ ਨੇ ਆਖਿਆ ਜਿਹੜਾ ਬੰਦਾ ਪਾਪ ਕਰੇਗਾ ਮੈਂ ਉਹਦੀ ਸਜ਼ਾ ਉਹਨੂੰ ਹੀ ਦੇਵਾਂਗਾ। ਪਿਓ ਦੇ ਕੀਤੇ ਕਰਮ ਦੀ ਸਜ਼ਾ ਪੁੱਤਰ ਨੂੰ ਨਹੀਂ ਅਤੇ ਪੁੱਤਰ ਦੀ ਕੀਤੀ ਪਿਓ ਨੂੰ ਨਹੀਂ ਮਿਲੇਗੀ। ਇੱਥੇ ਬਚਨ ਇਹ ਆ ਗਿਆ ਹੈ, ਅਹਿਕਰ ਕਰੇ ਸੋ ਅਹਿਕਰ ਪਾਏ, ਕੋਈ ਨਾ ਪਕੜੀਐ ਕਿਸੇ ਥਾਏ। ਮਹਾਰਾਜ ਦੀ ਬਾਣੀ ਕਹਿੰਦੀ ਹੈ ਅਹਿਕਰ, ਕਰ ਨਾਮ ਹੱਥ ਦਾ ਹੈ, ਅਤੇ ਪਾਤਸ਼ਾਹ ਕਹਿਣ ਲੱਗੇ ਇਹ ਤੋਂ ਨਾਮ ਹੁੰਦਾ ਜਿਹੜੇ ਹੱਥ ਨਾਲ ਕਰਮ ਕਰੇਗਾ, ਸੋ ਅਹਿਕਰ ਪਾਏ, ਉਸੇ ਕਰਨ ਨਾਲ ਹੀ ਹੱਥ ਨਾਲ ਹੀ ਪ੍ਰਾਪਤ ਕਰੇਗਾ। ਜਿਵੇਂ ਇੱਕ ਕਿਸਾਨ ਨੇ ਫਸਲ ਬੀਜੀ ਹੈ ਨਾ, ਤਾਂ ਉਹਨੇ ਆਪਣੇ ਹੱਥਾਂ ਦੇ ਵਿੱਚ ਮੁੱਠ ਦਾਣਿਆਂ ਦੀ ਲੈ ਕੇ ਅਤੇ ਆਪਣੀ ਮਿੱਟੀ ਵਿੱਚ ਖਿਲਾਰੀ ਹੈ, ਅਤੇ ਮਿੱਟੀ ਵਿੱਚ ਦਾਣਿਆਂ ਦੀ ਮੁੱਠ ਖਿਲਾਰਨ ਵਾਸਤੇ ਉਹਨੇ ਸੱਜੇ ਹੱਥ ਦੀ ਮੁੱਠ ਭਰੀ ਹੈ, ਅਤੇ ਫਿਰ ਮੁੱਠ ਭਰ ਕੇ ਉਹਨੇ ਦਾਣਿਆਂ ਦੀ ਖਿਲਾਰ ਦਿੱਤੀ ਹੈ ਵੀ ਸੱਜੇ ਹੱਥ ਦੇ ਨਾਲ ਉਹਨੇ ਬੀਜ ਬੀਜਿਆ ਹੈ। ਸਮਾਂ ਪੈ ਗਿਆ, ਬੀਜ ਵੱਡਾ ਹੋ ਗਿਆ, ਫਸਲ ਪੱਕ ਗਈ ਹੈ, ਹੁਣ ਉਸ ਫਸਲ ਨੂੰ ਕੱਟਣ ਵਾਸਤੇ ਉਸੇ ਬੰਦੇ ਨੇ ਜਿਹਨੇ ਬੀਜ ਬੀਜਿਆ ਸੀ ਉਸੇ ਹੱਥ ਵਿੱਚ ਹੀ ਉਹਨੇ ਦਾਤਰੀ ਫੜ ਲਈ ਹੈ, ਅਤੇ ਉਸੇ ਦਾਤਰੀ ਨਾਲ ਹੀ ਫਿਰ ਫਸਲ ਨੂੰ ਵੱਢਿਆ ਹੈ। ਜੇ ਸੱਜੇ ਹੱਥ ਨਾਲ ਦਾਣੇ ਬੀਜੇ ਨੇ, ਅਨਾਜ ਬੀਜਿਆ, ਅਤੇ ਸੱਜੇ ਹੱਥ ਵਿੱਚ ਹੀ ਫਿਰ ਦਾਤਰੀ ਫੜ ਕੇ ਕੱਟਦਾ ਪਿਆ ਹੈ। ਕਹਿਣ ਤੋਂ ਭਾਵ ਇਹ ਹੈ ਕਲਯੁੱਗ ਦੇ ਵਿੱਚ ਜਿਸ ਤਰ੍ਹਾਂ ਦਾ ਕੰਮ ਜਿਸ ਤਰ੍ਹਾਂ ਦਾ ਵਿਅਕਤੀ ਕਰੇਗਾ, ਜਿਹੜੇ ਆਪਣੇ ਅੰਗ ਦੇ ਨਾਲ ਕਰੇਗਾ ਉਹਨੂੰ ਫਲ ਵੀ ਨਾਲ ਉਸੇ ਤਰ੍ਹਾਂ ਦਾ ਹੀ ਮਿਲੇਗਾ। ਇਹ ਕਲਯੁੱਗ ਨੇ ਆਖਿਆ ਵੀ ਮੈਂ ਤਾਂ ਸਜ਼ਾ ਦੂਜੇ ਨੂੰ ਨਹੀਂ ਦੇਵਾਂਗਾ, ਮੈਂ ਤਾਂ ਉਹਨੂੰ ਹੀ ਸਜ਼ਾ ਦੇਵਾਂਗਾ ਜਿਹੜਾ ਬੰਦਾ ਕੰਮ ਕਰੇਗਾ। ਔਰ ਇਹਦੇ ਨਾਲ ਨਾਲ ਮੈਂ ਕਿਸੇ ਨੂੰ 100 ਗੁਣਾ ਫਲ ਨਹੀਂ ਦੇਵਾਂਗਾ,
साजुग ने आख्या सी ना बंदा एक चंगा काम करे तो 100 गुणा फल लवे, जे पाप करे तो 100 गुणा लवे। कलजुग कहन लगा नहीं, इस तरह नहीं होवेगा। मेरे युग दे विच, मेरे राज दे विच जिन्ना बंदा पाप करेगा पाप का फल भी उन्ना ही मिलेगा, 100 गुणा नहीं वधेगा। तो जिन्ना बंदा पुन करेगा वह फल भी उन्हूं उन्ना ही मिलेगा, 100 गुणा नहीं वधेगा। मैं ना फल वध देवां ना घट देवां, ना किसी दूजे नूं देवां, मैं तो उन्हूं ही देवांगा जिन्हें किया होगा, और जिन्ना किया होगा उस मुताबक मिलेगा। सो ये कलयुग के जिहड़े बचन ने इन्हां नूं कहा जाता है भी ये बचन उस वेले सतगुरां दे सामने महाराज कहन लगे, सो इसनूं असीं तुहाडे सामने रखिया है। अते ये बचन कलयुग उस वेले कहिंदा पिया है कि महाराज साडी ब्रह्मा जी दे नाल उस वेले वार्तालाप होई, तो ब्रह्मा जी ने सानू पुछया भी तुसीं की करना है। तो सब तो पहला सतयुग ने सुनाया भी मेरे राज विच इस तरह का राज होवेगा। हुण इहदे तो अगों त्रेता युग दसेगा भी मैं की करना, फिर द्वापर युग दसेगा भी मैं की करांगा, तो सब तो अखीर ते फिर कलयुग दसेगा भी मैं की करना है। इतिहास आपां कल दे दीवान विच सरवण करांगे। समय की समाप्ति भुलां दी माफ़ी, लेखा कथा है ना छूटी है, बख्शन हार बख्श लाहेगुरु जी का खालसा वाहेगुरु जी की फतेह।